ਕੈਨੇਡਾ ਦੇ ਵਾਤਾਵਰਣ ਵਿਭਾਗ ਨੇ ਦਰਜਨ ਤੋਂ ਵੱਧ ਬਰਫ਼ਬਾਰੀ ਤੇ ਬਰਫੀਲੇ ਤੂਫਾਨ ਬਾਰੇ ਬ੍ਰਿਟਿਸ਼ ਕੋਲੰਬੀਆ ਦੀਆਂ ਕਈ ਥਾਵਾਂ ਦੇ ਲਈ ਚੇਤਾਵਨੀਆਂ ਜਾਰੀ ਕੀਤੀਆਂ ਨੇ, ਜਿਸ ਦੇ ਵਿੱਚ ਦੱਖਣੀ, ਮੱਧ, ਉੱਤਰ ਪੂਰਬੀ ਖੇਤਰ ਸੂਬੇ ਦੇ ਸ਼ਾਮਲ ਨੇ। ਸ਼ਨੀਵਾਰ ਦੀ ਰਾਤ ਤੋਂ ਐਤਵਾਰ ਤੱਕ ਭਾਰੀ ਬਰਫ਼ਬਾਰੀ ਕਹੀ ਗਈ ਹੈ। ਕਈ ਥਾਵਾਂ ਤੇ 5 ਸੈਂਟੀਮੀਟਰ ਤੋਂ 10 ਸੈਂਟੀਮੀਟਰ ਤੱਕ ਬਰਫ਼ ਪਵੇਗੀ। ਪ੍ਰਿੰਸ ਜਾਰਜ, 100 ਮਾਈਲ, ਬਲੂ ਰਿਵਰ ਖੇਤਰਾਂ ਦੇ ਲਈ ਬਰਫ਼ ਪੈਣ ਦੇ ਬਾਰੇ ਸਵੇਰ ਤੇ ਸ਼ਾਮ ਦੇ ਵਾਸਤੇ ਚੇਤਾਵਨੀ ਦਿੱਤੀ ਗਈ ਤਾਂ ਰੈਵਲਸਟੋਕ ਤੇ ਦੱਖਣ ਪੱਛਮੀ ਅੰਦਰੂਨੀ ਹਿੱਸਿਆਂ ਦੇ ਲਈ ਸ਼ਨੀਵਾਰ ਅੱਧੀ ਰਾਤ ਤੋਂ ਕਾਫੀ ਬਰਫ਼ਬਾਰੀ ਹੋਣ ਦੇ ਬਾਰੇ ਦੱਸਿਆ ਗਿਆ ਹੈ ਤੇ ਇਸ ਦੇ ਨਾਲ ਹੀ ਬਾਉਂਡਰੀ, ਈਸਟ ਕੋਲੰਬੀਆ, ਕੂਟਨੀ ਲੇਕ, ਸ਼ਸਵੈਪ, ਵੈਸਟ ਕੋਲੰਬੀਆ ਤੇ ਵੈਸਟ ਕੂਟਨੀ ਖੇਤਰਾਂ ਦੇ ਲਈ ਵੀ ਬਰਫ਼ਬਾਰੀ ਦੀ ਚੇਤਾਵਨੀ ਦਿੱਤੀ ਗਈ ਹੈ। ਤਾਂ ਬਰਫੀਲੇ ਤੂਫਾਨ ਦੀ ਚੇਤਾਵਨੀ ਫਰੇਜ਼ਰ ਕੈਨੀਅਨ, ਫਰੇਜ਼ਰ ਵੈਲੀ, ਨਿਕੋਲਾ ਰੀਜਨ ਤੇ ਓਕਾਨਾਗਨ ਵੈਲੀ ਤੇ ਸਾਊਥ ਥੌਮਸਨ ਖੇਤਰਾਂ ਦੇ ਵਾਸਤੇ ਦਿੱਤੀ ਗਈ ਹੈ, ਜਿੱਥੇ ਇੱਕ ਪਾਸੇ ਭਾਰੀ ਬਰਫ਼ਬਾਰੀ ਤੇ ਨਾਲ ਹੀ ਕਈ ਥਾਵਾਂ ਤੇ ਬਰਫੀਲੇ ਤੂਫਾਨ ਦੀ ਚੇਤਾਵਨੀ ਹੈ। ਤਾਂ ਵਾਤਾਵਰਣ ਵਿਭਾਗ ਨੇ ਕਿਹਾ ਹੈ ਕਿ ਡਰਾਈਵਰ ਇਸ ਮੌਕੇ ਖਾਸ ਧਿਆਨ ਦੇਣ, ਕਿਉਂਕਿ ਤੇਜ਼ ਹਵਾ ਜਦੋਂ ਬਰਫ਼ ਦੇ ਦੌਰਾਨ ਚੱਲਦੀ ਹੈ ਤਾਂ ਅੱਗੇ ਦੇਖਣ ਵਿੱਚ ਬੇਹੱਦ ਦਿੱਕਤ ਆਉਂਦੀ ਹੈ ਤੇ ਸੜਕਾਂ ਦੇ ਉੱਤੇ ਆਪਣੀ ਸੁਰੱਖਿਆ ਤੇ ਨਾਲ ਹੀ ਦੂਜਿਆਂ ਦੀ ਸੁਰੱਖਿਆ ਦੇ ਉੱਤੇ ਖਾਸ ਧਿਆਨ ਦਿੱਤਾ ਜਾਵੇ। ਇਸ ਦੌਰਾਨ ਕੈਨੇਡਾ ਦੇ ਵਾਤਾਵਰਣ ਵਿਭਾਗ ਨੇ ਵੀ ਕਿਹਾ ਕਿ ਮੈਟਰੋ ਵੈਨਕੂਵਰ, ਫਰੇਜ਼ਰ ਵੈਲੀ, ਗ੍ਰੇਟਰ ਵਿਕਟੋਰੀਆ ਤੇ ਸਾਊਥਰਨ ਗਲਫ ਆਈਲੈਂਡਸ ਦੇ ਉੱਤੇ 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਚੱਲ ਸਕਦੀ ਹੈ। ਸ਼ਨੀਵਾਰ ਦੀ ਰਾਤ ਨੂੰ ਜੋ ਕਿ ਇੱਕ ਸਪੈਸ਼ਲ ਵੈਦਰ ਸਟੇਟਮੈਂਟ ਜਾਰੀ ਕੀਤੀ ਗਈ ਹੈ।